ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਰੇਡੀਓ। ਗੱਲ ਕਰਾਂਗੇ ਪੁਰਤਗਾਲ ਵਿੱਚ ਹੋਈਆਂ ਰਾਸ਼ਟਰਪਤੀ ਚੋਣਾਂ ਬਾਰੇ। ਹੁਣ ਤੱਕ ਕੀ ਵਾਪਰਿਆ ਅਤੇ ਅੱਗੇ ਕੀ ਹੋਵੇਗਾ। ਸਾਰੇ ਧਿਆਨ ਨਾਲ ਸੁਣੋ ਤੇ ਸਮਝੋ, ਕਿਉਂਕਿ ਜਦੋਂ ਕੋਈ ਮੂੰਹ ਅੱਗੇ ਮਾਈਕ ਕਰਦਾ ਹੈ ਤੁਹਾਡੇ ਕੋਲ ਬੋਲਣ ਲਈ ਕੁਝ ਨਹੀਂ ਹੁੰਦਾ। ਸ਼ੁਰੂ ਕਰਦੇ ਹਾਂ ਕਿ 18 ਜਨਵਰੀ ਨੂੰ ਪੁਰਤਗਾਲ ਵਿੱਚ ਰਾਸ਼ਟਰਪਤੀ ਦੀਆਂ ਚੋਣਾਂ ਹੋਈਆਂ, ਜਿਸ ਵਿੱਚ ਕਿਸੇ ਨੂੰ ਵੀ ਸਪਸ਼ਟ ਬਹੁਮਤ ਨਹੀਂ ਮਿਲਿਆ ਅਤੇ ਹੁਣ ਦੂਸਰੇ ਰਾਊਂਡ ਦੀਆਂ ਵੋਟਾਂ 8 ਫਰਵਰੀ ਨੂੰ ਪੈਣਗੀਆਂ। ਦੂਸਰਾ ਰਾਊਂਡ ਕਿਉਂ ਹੋਵੇਗਾ, ਇਸ ਨੂੰ ਆਪਾਂ ਅੱਗੇ ਸਮਝਾਂਗੇ। ਪਹਿਲਾਂ ਗੱਲ ਕਰ ਲੈਂਦੇ ਹਾਂ ਪਹਿਲੇ ਰਾਊਂਡ ਦੀ। 18 ਜਨਵਰੀ ਨੂੰ ਪਈਆਂ ਵੋਟਾਂ ਵਿੱਚ ਅੰਤੋਨੀਓ ਜੋਜ਼ੇ ਸਗੂਰੋ, ਜੋ ਕਿ PS ਪਾਰਟੀ ਦੇ ਕੈਂਡੀਡੇਟ ਹਨ, ਉਹਨਾਂ ਨੂੰ 31.11% ਵੋਟ ਪਈ। ਦੂਜੇ ਨੰਬਰ ਤੇ ਆਂਦਰੇ ਵੈਂਤੂਰਾ, ਜੋ ਕਿ ਸ਼ੇਗਾ ਪਾਰਟੀ ਦੇ ਕੈਂਡੀਡੇਟ ਹਨ, ਉਹਨਾਂ ਨੂੰ 23.52% ਵੋਟ ਪਈ। ਕੋਤਰੀ, ਜੋ ਕਿ ਲਿਬਰਲ ਪਾਰਟੀ ਦੇ ਮੈਂਬਰ ਹਨ, ਉਹਨਾਂ ਨੂੰ 16% ਵੋਟ ਪਈ। ਮੇਲੋ, ਜੋ ਕਿ ਆਜ਼ਾਦ ਉਮੀਦਵਾਰ ਸਨ, ਉਹਨਾਂ ਨੂੰ 12.32% ਵੋਟ ਪਈ। PS ਪਾਰਟੀ ਦੇ ਉਮੀਦਵਾਰ ਮਾਰਕਸ ਮੈਂਦੇਸ ਹੋਰਾਂ ਨੂੰ 11.30% ਵੋਟ ਪਈ ਹੈ। ਬਲੋਕੋ ਸਕੇਰਦਾ ਦੀ ਬੀਬੀ ਕਤਰੀਨਾ ਨੂੰ 2.6% ਵੋਟ ਪਈ ਹੈ। ਬਾਕੀ ਦੇ ਉਮੀਦਵਾਰਾਂ ਨੂੰ ਥੋੜੀਆਂ ਵੋਟਾਂ ਪਈਆਂ ਹਨ। ਇੱਕ ਆਪਣੇ ਸੱਜਣ ਜਿਹੜੇ ਕਹਿੰਦੇ ਸੀ ਕਿ ਕੱਲੇ ਪੁਰਤਗਾਲੀ ਨੂੰ ਫਰਾਰੀ ਲੈ ਕੇ ਦੇਣੀ ਹੈ ਅਤੇ ਵਾਈਨ ਵੀ ਟੂਟੀਆਂ ਵਿੱਚ ਆਇਆ ਕਰੇਗੀ, ਉਹਨਾਂ ਨੂੰ ਸਿਰਫ 1.8% ਵੋਟ ਪਈ। ਅਸਲ ਵਿੱਚ ਸਨਿਓਰ ਦਾ ਆਈਡੀਆ ਜ਼ਿਆਦਾ ਪੁਰਤਗਾਲੀ ਲੋਕਾਂ ਨੂੰ ਪਸੰਦ ਨਹੀਂ ਆਇਆ। ਹੁਣ ਜੇ ਆਪਾਂ ਪਰਸੈਂਟੇਜ ਦੇਖੀਏ ਤਾਂ ਸਗੂਰੋ ਹੁਣੀ ਜਿੱਤਦੇ ਨੇ, ਪਰ ਫਿਰ ਵੀ ਸੈਕੰਡ ਰਾਊਂਡ ਕਿਉਂ ਹੋ ਰਿਹਾ ਹੈ, ਇਹ ਸਭ ਸਮਝਣ ਲਈ ਆਪਾਂ ਨੂੰ ਪੁਰਤਗਾਲ ਦੀ ਚੋਣ ਪ੍ਰਣਾਲੀ ਅਤੇ ਪੁਰਤਗਾਲ ਦੇ ਸੰਵਿਧਾਨ ਨੂੰ ਸਮਝਣਾ ਪਵੇਗਾ। ਇਹਨਾਂ ਦੇ ਮੁਤਾਬਕ ਪੁਰਤਗਾਲ ਦਾ ਰਾਸ਼ਟਰਪਤੀ ਉਹ ਬਣ ਸਕਦਾ ਹੈ ਜੋ 50% ਵੋਟਾਂ ਤੋਂ ਜ਼ਿਆਦਾ ਵੋਟਾਂ ਲਵੇ, 50% ਪਲੱਸ 1 ਵੋਟ। ਜੇਕਰ ਮੈਂ ਇੱਥੇ ਇੱਕ ਸੌਖੀ ਉਦਾਹਰਨ ਦੇਵਾਂ ਕਿ ਮੰਨ ਲਓ ਜੇਕਰ 50,000 ਵੋਟ ਟੋਟਲ ਪਵੇ ਤੇ ਉਹਦੇ ਵਿੱਚੋਂ ਜੋ 25,000 ਤੋਂ ਜ਼ਿਆਦਾ ਵੋਟਾਂ ਲਵੇਗਾ ਉਹ ਜਿੱਤੇਗਾ। ਬੇਸ਼ੱਕ ਇੱਕ ਵੋਟ ਹੀ ਵੱਧ ਹੋਵੇ, ਉਹ ਪੁਰਤਗਾਲ ਦਾ ਰਾਸ਼ਟਰਪਤੀ ਬਣੇਗਾ। ਸੋ ਇਸ ਵਾਰ ਕੋਈ ਵੀ ਉਮੀਦਵਾਰ 50% ਵੋਟਾਂ ਹਾਸਲ ਨਹੀਂ ਕਰ ਸਕਿਆ, ਇਸ ਲਈ ਦੂਜਾ ਰਾਊਂਡ ਕਰਵਾਉਣਾ ਪੈ ਰਿਹਾ ਹੈ। ਸਗੂਰੋ ਹੁਣੀ ਵੀ 31-32% ਤੱਕ ਪਹੁੰਚ ਸਕੇ ਹਨ। ਬਹੁਤ ਸਾਰੇ ਲੋਕਾਂ ਦਾ ਸਵਾਲ ਸੀ ਕਿ ਸੈਕੰਡ ਰਾਊਂਡ ਕਿਉਂ ਹੋ ਰਿਹਾ ਹੈ। ਮੈਨੂੰ ਆਸ ਹੈ ਕਿ ਸਾਰੇ ਸਮਝ ਗਏ ਹੋਣਗੇ। ਪੁਰਤਗਾਲ ਦੇ ਹੁਣ ਤੱਕ ਦੇ ਇਤਿਹਾਸ ਵਿੱਚ ਦੂਜੀ ਵਾਰ ਰਾਸ਼ਟਰਪਤੀ ਚੋਣਾਂ ਦਾ ਸੈਕੰਡ ਰਾਊਂਡ ਹੋਣ ਜਾ ਰਿਹਾ ਹੈ। ਪਹਿਲਾਂ ਇਹ 1986 ਵਿੱਚ ਹੋਇਆ ਸੀ। 1986 ਵਿੱਚ ਸੈਕੰਡ ਰਾਊਂਡ ਮਾਰੀਓ ਸੁਆਰੇਸ ਅਤੇ ਦਿਓਗੋ ਅਮਾਰਾਲ ਦੇ ਵਿਚਕਾਰ ਹੋਇਆ ਸੀ। ਇਸ ਵਿੱਚ ਮਾਰੀਓ ਜਿੱਤੇ ਸਨ। ਮਾਰੀਓ ਸਿਰਫ 2% ਦੇ ਮਾਰਜਨ ਨਾਲ ਜਿੱਤੇ ਸਨ। ਮੁਕਾਬਲਾ ਆਸ-ਪਾਸ ਦਾ ਰਿਹਾ ਸੀ। 45 ਸਾਲ ਬਾਅਦ ਇਤਿਹਾਸ ਨੇ ਖੁਦ ਨੂੰ ਦੁਹਰਾਇਆ ਹੈ। ਇਸ ਵਾਰ ਸੈਕੰਡ ਰਾਊਂਡ ਹੋਣ ਜਾ ਰਿਹਾ ਹੈ। ਸੈਕੰਡ ਰਾਊਂਡ ਆਖੋ ਜਾਂ ਸੈਕੰਡ ਰਨ ਆਫ ਵੀ ਆਪਾਂ ਕਹਿ ਸਕਦੇ ਹਾਂ। ਪੰਜਾਬੀ ਵਿੱਚ ਦੂਜਾ ਚਰਨ ਜਾਂ ਦੂਜਾ ਦੌਰ ਕਹਿ ਲਓ। ਪਿਛਲੇ 40 ਸਾਲਾਂ ਵਿੱਚ ਰਾਸ਼ਟਰਪਤੀ ਡਾਇਰੈਕਟ ਹੀ ਚੁਣੇ ਜਾਂਦੇ ਰਹੇ ਹਨ। ਪਹਿਲੇ ਦੌਰ ਦੀਆਂ ਵੋਟਾਂ ਵਿੱਚ ਹੀ ਕਿਸੇ ਨਾ ਕਿਸੇ ਕੈਂਡੀਡੇਟ ਨੂੰ ਬਹੁਮਤ ਮਿਲ ਜਾਂਦਾ ਸੀ। ਇੱਥੇ ਥੋੜ੍ਹੇ ਜਿਹੇ ਆਪਾਂ ਸਰਵੇਆਂ ਦੀ ਗੱਲ ਕਰੀਏ ਤਾਂ ਰਾਸ਼ਟਰਪਤੀ ਚੋਣਾਂ ਲਈ ਜੋ ਸਰਵੇ ਜਾਂ ਪੋਲ ਕਰਵਾਏ ਗਏ ਸੀ ਉਹ ਤਕਰੀਬਨ ਸੱਚ ਹੀ ਨਿਕਲੇ ਹਨ। ਮਾਹਰਾਂ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਸੈਕੰਡ ਰਾਊਂਡ ਹੋ ਸਕਦਾ ਅਤੇ ਕਿਹੜੇ ਉਮੀਦਵਾਰਾਂ ਵਿੱਚ ਹੋਵੇਗਾ ਉਹ ਵੀ ਸੱਚ ਹੀ ਨਿਕਲਿਆ ਹੈ। ਹੁਣ ਗੱਲ ਕਰਦੇ ਹਾਂ ਦੂਜੇ ਰਾਊਂਡ ਦੀ। ਸੈਕੰਡ ਰਾਊਂਡ ਦੀਆਂ ਵੋਟਾਂ 8 ਫਰਵਰੀ ਨੂੰ ਪੈਣਗੀਆਂ। ਇਸ ਵਿੱਚ ਉਹ ਸਾਰੇ ਵੋਟ ਪਾ ਸਕਦੇ ਹਨ ਜੋ ਪੁਰਤਗਾਲ ਦੇ ਨਾਗਰਿਕ ਹਨ, ਭਾਵ ਜਿਨ੍ਹਾਂ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ। ਦੂਸਰੇ ਰਾਊਂਡ ਦਾ ਮੁਕਾਬਲਾ ਅੰਤੋਨੀਓ ਸੇਗੂਰੋ ਅਤੇ ਆਂਦਰੇ ਵੈਂਤੂਰਾ ਦੇ ਵਿਚਕਾਰ ਹੋਵੇਗਾ। ਸੈਕੰਡ ਰਾਊਂਡ ਹਮੇਸ਼ਾ ਪਹਿਲੇ ਰਾਊਂਡ ਵਿੱਚ ਪਹਿਲੇ ਅਤੇ ਦੂਜੇ ਨੰਬਰ ਤੇ ਰਹਿਣ ਵਾਲੇ ਉਮੀਦਵਾਰਾਂ ਵਿੱਚ ਹੁੰਦਾ ਹੈ। ਸਗੂਰੋ ਕੋਲ 31% ਪਲੱਸ ਅਤੇ ਵੈਂਤੂਰਾ ਹੋਣਾ ਕੋਲ 23.5% ਵੋਟਾਂ ਸਨ। ਸੋ ਹੁਣ ਮੁਕਾਬਲਾ ਇਹਨਾਂ ਦੋਵਾਂ ਵਿਚਕਾਰ ਹੋਵੇਗਾ। ਸਗੂਰੋ ਸੈਂਟਰ ਲੈਫਟ ਪਾਰਟੀ PS ਦੇ ਉਮੀਦਵਾਰ ਹਨ ਅਤੇ ਆਂਦਰੇ ਵੈਂਤੂਰਾ ਫਾਰ ਰਾਈਟ ਪਾਰਟੀ ਸ਼ੇਗਾ ਦੇ ਉਮੀਦਵਾਰ ਹਨ। ਹੁਣ ਜੇ ਆਪਾਂ ਗੱਲ ਕਰੀਏ ਕਿ ਕੌਣ ਕਿਹਨੂੰ ਸਪੋਰਟ ਕਰੇਗਾ ਤਾਂ ਤਕਰੀਬਨ ਸਾਰਾ ਹੀ ਲੈਫਟ ਵਿੰਗ ਸਗੂਰੋ ਹੋਣਾ ਨੂੰ ਸਪੋਰਟ ਕਰੇਗਾ। ਬਲੋਕੋ ਸਕੇਰਦਾ ਵਰਗੀਆਂ ਹੋਰ ਲੈਫਟ ਵਿੰਗ ਪਾਰਟੀਆਂ ਵੱਲੋਂ ਸੈਕੰਡ ਰਾਊਂਡ ਵਿੱਚ ਸਗੂਰੋ ਨੂੰ ਵੋਟ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸਾਬਕਾ ਪ੍ਰਾਈਮ ਮਿਨਿਸਟਰ
ਅਤੇ ਯੂਰਪੀਅਨ ਯੂਨੀਅਨ ਕੌਂਸਲ ਦੇ ਪ੍ਰਧਾਨ ਅੰਤੋਨੀਓ ਕੋਸਟਾ ਵੱਲੋਂ ਵੀ ਸਗੋਰੋ ਨੂੰ ਵੋਟ ਕਰਨ ਦਾ ਐਲਾਨ ਕੀਤਾ ਗਿਆ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲੇ ਰਾਉਂਡ ਵਿੱਚ ਵੀ ਉਹਨਾਂ ਨੇ ਸਗੋਰੋ ਨੂੰ ਹੀ ਵੋਟ ਪਾਈ ਸੀ। ਹੁਣ ਜੇ ਸੱਤਾਧਾਰੀ ਪਾਰਟੀ PSD ਜਾਂ AD ਗਰੁੱਪ ਦੀ ਗੱਲ ਕਰੀਏ ਤਾਂ ਮੋਂਟੇਨੇਗਰੋ ਹੋਰਾਂ ਨੇ ਕਿਸੇ ਦੀ ਵੀ ਸਪੋਰਟ ਕਰਨ ਤੋਂ ਨਾ ਕਰ ਦਿੱਤੀ ਹੈ। ਰਾਈਟ ਵਿੰਗ ਦੀਆਂ ਪਾਰਟੀਆਂ ਦੀ ਜੇਕਰ ਗੱਲ ਕਰੀਏ ਤਾਂ ਸਾਰੇ ਕੰਨੀ ਖਿਸਕਾਉਂਦੇ ਨਜ਼ਰ ਆ ਰਹੇ ਹਨ। ਬੇਸ਼ੱਕ ਰਾਈਟ ਵਿੰਗ ਕਿਸੇ ਨੂੰ ਸਪੋਰਟ ਨਹੀਂ ਕਰਨਾ ਚਾਹੁੰਦਾ, ਪਰ ਇੰਡੀਵਿਜੂਅਲ ਦੀਆਂ ਆਵਾਜ਼ਾਂ ਸਗੋਰੋ ਨੂੰ ਵੋਟ ਕਰਨ ਬਾਰੇ ਆ ਰਹੀਆਂ ਹਨ। ਹੁਣ ਤੱਕ ਦੇ ਸਿਨਾਰੀਓ ਨੂੰ ਦੇਖੀਏ ਤਾਂ ਸਗੋਰੋ ਹੋਰਾਂ ਦਾ ਪਲੜਾ ਭਾਰੀ ਲੱਗ ਰਿਹਾ ਹੈ। ਹੁਣ ਗੱਲ ਕਰਦੇ ਹਾਂ ਆਂਦਰੇ ਵੈਂਤੂਰਾ ਹੋਰਾਂ ਦੀ। ਚੌਧਰੀ ਹੋਰਾਂ ਨੇ 23.5% ਵੋਟਾਂ ਲਈਆਂ ਹਨ, ਪਰ ਜਿਸ ਤਰ੍ਹਾਂ ਸਾਰਾ ਲੈਫਟ ਵਿੰਗ ਸਗੋਰੋ ਨੂੰ ਸਪੋਰਟ ਕਰ ਰਿਹਾ ਹੈ ਅਤੇ ਰਾਈਟ ਵਿੰਗ ਪੱਲਾ ਖਿਸਕਾ ਰਿਹਾ ਹੈ, ਚੌਧਰੀ ਹੋਰਾਂ ਦੇ ਜਿੱਤਣ ਦੇ ਕੋਈ ਜ਼ਿਆਦਾ ਚਾਂਸ ਨਹੀਂ ਲੱਗਦੇ। ਚੌਧਰੀ ਹੁਣੀ ਇਸ ਗੱਲ ਤੇ ਗਿਲਾ ਕਰਦੇ ਵੀ ਨਜ਼ਰ ਆਏ ਕਿ ਰਾਈਟ ਵਿੰਗ ਨੂੰ ਉਹਨਾਂ ਨਾਲ ਖੜਨਾ ਚਾਹੀਦਾ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਜੇਕਰ ਰਾਈਟ ਵਿੰਗ ਕੋਈ ਵੱਡਾ ਫੈਸਲਾ ਲਵੇ, ਕਿਉਂਕਿ ਰਾਜਨੀਤੀ ਵਿੱਚ ਕੁਝ ਵੀ ਹੋ ਸਕਦਾ। ਗੰਗਾਧਰ ਕਦੇ ਵੀ ਸ਼ਕਤੀਮਾਨ ਬਣ ਸਕਦਾ। ਜੇਕਰ ਪੁਰਤਗਾਲ ਤੋਂ ਬਾਹਰ ਰਹਿੰਦੇ ਪੁਰਤਗਾਲੀਆਂ ਦੀ ਗੱਲ ਕਰੀਏ ਤਾਂ 50% ਤੋਂ ਜ਼ਿਆਦਾ ਬਾਹਰ ਵਾਲੇ ਪੁਰਤਗਾਲੀਆਂ ਨੇ ਵੋਟ ਵੈਂਤੂਰਾ ਹੋਰਾਂ ਨੂੰ ਪਾਈ ਹੈ। ਇੱਥੇ ਇੱਕ ਉਮੀਦਵਾਰ ਦੀ ਗੱਲ ਆਪਾਂ ਜ਼ਰੂਰ ਕਰ ਲਈਏ। ਲਿਬਰਲ ਪਾਰਟੀ ਦੇ ਕੋਤਰੀ, ਜਿਨ੍ਹਾਂ ਨੇ ਤੀਜੇ ਨੰਬਰ ਤੇ ਰਹਿ ਕੇ ਆਪਣੀ ਇੱਕ ਵੱਖਰੀ ਪਛਾਣ ਬਣਾ ਲਈ ਹੈ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਟਾਈਮ ਵਿੱਚ ਜੇਕਰ ਕੋਤਰੀ ਐਕਟਿਵ ਪੋਲਿਟਿਕ ਵਿੱਚ ਰਹਿੰਦੇ ਹਨ ਤਾਂ ਪੁਰਤਗਾਲ ਦੀ ਰਾਜਨੀਤੀ ਨੂੰ ਵੱਡੇ ਲੈਵਲ ਤੇ ਪ੍ਰਭਾਵਿਤ ਕਰਨਗੇ। 16% ਦੀ ਪਰਸੈਂਟੇਜ ਦੇ ਹਿਸਾਬ ਨਾਲ 9 ਲੱਖ ਤੋਂ ਜ਼ਿਆਦਾ ਵੋਟ ਉਹਨਾਂ ਨੂੰ ਪਈ ਹੈ। ਗੱਲ ਕਰੀਏ ਮੇਲੋ ਹੋਰਾਂ ਦੀ ਤਾਂ ਜਿੰਨਾ ਰੋਲਾ ਸੀ ਉਨੀ ਗੱਲਬਾਤ ਬਣੀ ਨਹੀਂ। 7 ਲੱਖ ਦੇ ਕਰੀਬ ਵੋਟ ਪਈ। ਜਿਸ ਤਰ੍ਹਾਂ ਸਟਾਰਟਿੰਗ ਵਿੱਚ ਉਹਨਾਂ ਦਾ ਜਾਦੂ ਦਿਖ ਰਿਹਾ ਸੀ ਉਹ ਚੱਲਿਆ ਨਹੀਂ। ਕੋਤਰੀ ਵੱਲੋਂ ਉਹਨਾਂ ਨੂੰ ਬੜੀ ਤੇਜ਼ੀ ਨਾਲ ਪਛਾੜਿਆ ਗਿਆ ਹੈ। ਮਾਰਕਸ ਮੈਂਦੇਸ ਹੋਰਾਂ ਨੂੰ ਇੱਕ ਤਰ੍ਹਾਂ ਨਾਲ ਪੁਰਤਗਾਲ ਵੱਲੋਂ ਸਾਈਡ ਤੇ ਹੀ ਕਰ ਦਿੱਤਾ ਗਿਆ ਹੈ। ਪਹਿਲੇ 5 ਉਮੀਦਵਾਰਾਂ ਵਿੱਚ ਜ਼ਰੂਰ ਆਏ ਹਨ, ਪਰ ਇੱਕ ਛੋਟੇ ਗਰੁੱਪ ਤੋਂ ਇਲਾਵਾ ਲੋਕਾਂ ਦੀ ਪਸੰਦ ਨਹੀਂ ਬਣ ਸਕੇ। ਦੂਜਾ ਰਾਊਂਡ 8 ਫਰਵਰੀ ਨੂੰ ਹੋਵੇਗਾ। ਇਹ ਰਾਊਂਡ PS ਪਾਰਟੀ ਦੇ ਅੰਤੋਨੀਓ ਸਗੋਰੋ ਅਤੇ ਸ਼ੇਗਾ ਪਾਰਟੀ ਦੇ ਆਂਦਰੇ ਵੈਂਤੂਰਾ ਦੇ ਵਿਚਕਾਰ ਹੋਵੇਗਾ। ਇਸ ਵਿੱਚ ਉਹ ਸਾਰੇ ਜ਼ਰੂਰ ਵੋਟ ਪਾਓ ਜਿਨ੍ਹਾਂ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ। ਜੋ ਹੁਣ ਤੱਕ ਜਾਣਕਾਰੀ ਦਿੱਤੀ ਗਈ ਹੈ, ਇਹ ਜਾਣਕਾਰੀ ਹੁਣ ਤੱਕ ਦੀ ਸੀ। ਅੱਗੋਂ ਜੋ ਵੀ ਨਵੀਆਂ ਅਪਡੇਟਸ ਆਉਣਗੀਆਂ ਉਸ ਬਾਰੇ ਜਾਣਕਾਰੀ ਦੇਵਾਂਗੇ। ਤੁਸੀਂ ਇਹਨਾਂ ਦੋਵਾਂ ਉਮੀਦਵਾਰਾਂ ਵਿੱਚੋਂ ਕਿਹਨੂੰ ਪਸੰਦ ਕਰਦੇ ਹੋ ਕਮੈਂਟ ਵਿੱਚ ਜ਼ਰੂਰ ਦੱਸੋ। ਕਮੈਂਟ ਜ਼ਰੂਰ ਕਰੋ। ਇਹਨਾਂ ਚੀਜ਼ਾਂ ਬਾਰੇ ਡਿਟੇਲ ਨਾਲ ਪੜ੍ਹਨ ਲਈ ਸਾਡੀ ਵੈਬਸਾਈਟ ਤੇ ਜਾਓ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਸਾਡੇ ਚੈਨਲ ਨਾਲ ਜੁੜੋ ਅਤੇ ਹੋਰ ਸੱਜਣਾ ਮਿੱਤਰਾਂ ਨੂੰ ਜੋੜੋ ਅਤੇ ਸਿੱਖੋ, ਤਾਂ ਜੋ ਤੁਹਾਡੇ ਅੱਗੇ ਜੇਕਰ ਕੋਈ ਮਾਈਕ ਕਰੇ ਤਾਂ ਤੁਸੀਂ ਸਹੀ ਜਵਾਬ ਦੇ ਸਕੋ। ਧੰਨਵਾਦ।